सिख राज दा पहला महाराजा होण दा सतगुरु जी ने उन्हों माण बख्शिश किया। मैं बैठा सोचता सी वी किहड़ी कला जिहड़ी सिख दे विच वरतदी आ, ते मैनू फिर इस गल दा महसूस होया कि बाबा बंदा सिंह बहादुर जिहड़े इक थापड़ा लैके सतगुरु जी दा तुरे सी, ये बिल पाव रहा मनुख की जिहड़ी सतगुरु जी ने इहनू दोहां तौर ते आत्मक तौर ते भी शरीरक तौर पर भी बख्शिश की। वह थापड़ा लैके सतगुरों का आशीर्वाद लैके इस पंजाब की धरती ज्यों तुरिया, हर एक थां ते सतगुरु जी ने फतेह बख्शिश की। बड़ा पंजाब सी उदों, और वह भी जेड़े लोग होर धंधिया दे विच लिपटे हुए सी वह सिख करैक्टर नूं देख के गुरु के सिंह सज गए। इहो गुरु साहब जी का थापड़ा सी, ते मैं अज भी देखदा अज भी गुरु के सिख ऐसे आ जिहड़े अज भी थापड़ा लै रहे आ। वह थापड़ा सतगुरु जी ने सानू पवित्र गुरबाणी का बख्शिश किया सी, और गुरु का सिख किड्डा वड्डा सतगुरां दा आशीर्वाद कि सतगुरु जी जिले नंदेड़ की धरती तो ज्योति जोत रण सतगुरु जी जिले सचखंड नूं चले, सिखां दे विच बहुत वड्डा बैराग जागिया कि सतगुरु जी हुण तुसीं शरीर करके ना रहे, तुहाडे दर्शन कित्थों करांगे। ते सतगुरु जी ने कहा अमृत वेले इशनान सोध के पंजां बाणियां दा नितनेम करके अरदास करके पंज प्यारे गुरु दी शरण दे विच बैठे होणगे, फतेह बुला दे तैनूं मैं साक्षात उत्ते दर्शन दऊंगा। ते गुरु साहिब जी जे पंज बिना मिलन, ते सतगुरु जी ने किड्डा सौखा तरीका दस्या सिख नूं किड्डा वड्डा आत्मक बल बख्शिश कीता कि इशनान करके फिर गुरु साहब दे चरणां दे विच पंजां बाणियां दा नितनेम करके गुरु शरण दे विच जाके फिर आपां जिहनूं आ चुगल कहिंदे निहंग सिंह उहदे विच अपनी शकल देख के फतेह बुला दे, मैं तैनूं उत्थे मिलूंगा साक्षात। इस धरती दा कोई भी पीर पैगंबर रौलिया एड्डी वड्डी शाही नहीं भरदा जिहड़ी सतगुरां ने भरी सी। वह केवल दा केवल पवित्र गुरबाणी दे विच सतगुरु जी ने सानू बख्शिश कीती सी। जिले आपां पवित्र गुरबाणी दा शब्द रोज पढ़ते हैं ना, बाणी गुरु गुरु है बाणी, विच बाणी अमृत सारे गुरबाणी कहे सेवक जन माने, ते फिर होगा सतगुरु जी प्रतख गुरु निस्तारे। कहिंदे आ जा तेरी शरद इह आ कि बाणी नूं गुरु रूप दे विच होके इहदे विच लीन हो जा, फिर मैं तैनूं प्रतख दर्शन दऊंगा। इहो सतगुरु जी ने सानूं आदेश बख्शिश कीता सी कि मेरी आत्मा गुरु ग्रंथ दे विच ते मेरा शरीर गुरु पंथ दे विच। इहो कारण आ कि हुणे चंदू माजरा साहब ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾ ਕੇ ਗਏ ਕਿ ਇਹ ਅਮਿੱਟ ਪੈੜਾਂ ਜਿਹੜੀਆਂ ਸਤਿਗੁਰੂ ਜੀ ਨੇ ਸਾਨੂੰ ਬਖਸ਼ਿਸ਼ ਕੀਤੀਆਂ ਉਹ ਅਮਿੱਟ ਪੈੜਾਂ ਅੱਜ ਵੀ ਉਵੇਂ ਚੱਲ ਰਹੀਆਂ। ਅੱਜ ਵੀ ਗੁਰੂ ਕੇ ਸਿੱਖ ਕੋਈ ਵੀ ਕਿਸੇ ਢੰਗ ਦੀ ਕਿਤੇ ਮਰਿਆਦਾ ਦਾ ਉਲੰਘਣ ਹੋ ਜਾਏ ਗੁਰੂ ਕਾ ਸਿੱਖ ਉਹਦੇ ਲਈ ਤਤਪਰ ਹੋ ਜਾਂਦਾ। ਇਹੋ ਹੀ ਸਤਿਗੁਰੂ ਜੀ ਨੇ ਸਾਨੂੰ ਉਦੇਸ਼ ਬਖਸ਼ਿਸ਼ ਕੀਤਾ ਸੀ, ਤੇ ਮੈਂ ਤਾਂ ਉਸ ਗੁਰੂ ਕੇ ਸਿੱਖ ਦਾ ਸਿਦਕ ਜਿਲੇ ਦੇਖਦਾ। ਉਹ ਸਿੱਖ ਦੇ ਪਿੱਛੇ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਕਿਰਪਾਲ ਸਿੰਘ ਜੀ ਬਡੂੰਗਰ, ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੇਚੇ ਤੌਰ ਤੇ ਪਹੁੰਚੇ ਆ, ਧੰਨਵਾਦ ਕਰਦਾ। ਗੁਰੂ ਕੇ ਸਿੱਖ ਦਾ ਸਿਦਕ ਦੇਖੋ ਕਿ ਜਿਹੜੇ ਅੰਤਮ ਸਮਾਂ ਆਇਆ ਉਸ ਵੇਲੇ ਭਚੰਗੀ ਦਾ ਕਾਜਾ ਕੱਢ ਕੇ ਬਾਬਾ ਜੀ ਦੇ ਮੂੰਹ ਦੇ ਵਿੱਚ ਪਾਇਆ ਤੇ ਖਿੜਖਿੜਾ ਕੇ ਹੱਸੇ। ਉਹ ਸੋਚਿਆ ਵੀ ਸ਼ਾਇਦ ਕਈ ਵਾਰੀ ਹੁੰਦਾ ਨਾ ਵੀ ਮਸਤਾਨਾ ਹੋ ਗਿਆ ਸਿੰਘ, ਉਹ ਕਹਿੰਦੇ ਹੱਸਿਆ ਕਿਉਂ? ਕਹਿੰਦੇ ਇਸ ਕਰਕੇ ਹੱਸਿਆ ਸਤਿਗੁਰੂ ਜੀ ਨੇ ਜਿਹੜੀਆਂ ਪੈੜਾਂ ਪਾਈਆਂ ਸੀ ਮੇਰੇ ਕੋਲੋਂ ਵੀ ਉਹ ਪੈੜਾਂ ਅੱਜ ਬਰੋਬਰ ਪਵਾ ਲਈਆਂ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਸਰਹੰਦ ਫਤਿਹ ਮਾਰਚ ਜਿਹਦੀ ਅੱਜ ਸ਼ੁਰੂਆਤ ਹੋਣੀ ਆ, ਸਮਾਪਤੀ ਪਰਸੋਂ ਨੂੰ ਜਾ ਕੇ ਵੱਡੇ ਸਮਾਗਮਾਂ ਦੇ ਵਿੱਚ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਹੋਣੀ ਆ, ਕਿਉਂਕਿ ਲੰਬਾ ਸਮਾਂ ਬੋਲਣ ਦਾ ਨਹੀਂ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਹੁਤ ਵੱਡੀਆਂ ਚੁਣੌਤੀਆਂ ਹੋ ਰਹੀਆਂ, ਇੱਕ ਬਾਹਰਲੀਆਂ ਚੁਣੌਤੀਆਂ ਇੱਕ ਅੰਦਰਲੀਆਂ ਚੁਣੌਤੀਆਂ। ਬਾਹਰਲੀਆਂ ਚੁਣੌਤੀਆਂ ਕਈ ਵਾਰੀ ਬੰਦਾ ਸਵੀਕਾਰ ਕਰ ਲੈਂਦਾ, ਉਹਨਾਂ ਦਾ ਮੁਕਾਬਲਾ ਵੀ ਕਰ ਲੈਂਦਾ, ਪਰ ਕਈ ਵਾਰੀ ਅੰਦਰਲੀਆਂ ਜਿਹੜੀਆਂ ਚੁਣੌਤੀਆਂ
ਉਹ ਮਨੁੱਖ ਦਾ ਅੰਦਰ ਅੰਦਰ ਘੁਣ ਵਾਂਗੂ ਨੁਕਸਾਨ ਵੀ ਕਰ ਜਾਂਦੀਆਂ। ਗੁਰੂ ਸਾਹਿਬ ਕਿਰਪਾ ਕਰਨ, ਮੈਂ ਤਾਂ ਅਕਸਰ ਇਹੋ ਗੱਲ ਕਹਿੰਦਾ ਵੀ ਗੁਰੂ ਆਪ ਵਰਤਦਾ, ਜੇ ਨਾ ਵਰਤਦਾ ਹੋਵੇ ਗੁਰੂ ਆਪ, ਫਿਰ ਗੁਰੂ ਕੇ ਸਿੱਖ ਕੋਲੋਂ ਕੋਈ ਵੀ ਕਾਰਜ ਜਿਹੜਾ ਸੰਪੂਰਨ ਨਹੀਂ ਹੁੰਦਾ। ਸੋ ਸਤਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਕਰੀਏ, ਇਹ ਜਥੇਬੰਦੀ, ਜੇ ਜਥੇਬੰਦੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅੱਜ ਅਸਿੱਧੇ ਤੌਰ ਤੇ ਖੋਰਾ ਲਾਉਣ ਦਾ ਯਤਨ ਕੀਤਾ ਜਾ ਰਿਹਾ, ਤੇ ਮੈਂ ਮਹਿਸੂਸ ਵੀ ਕਰਦਾ ਵੀ ਬੰਦਾ ਲਾਲਚ ਹਿੱਤ ਕਿੰਨਾ ਚਿਰ ਕਿਸੇ ਦੀ ਚਾਕਰੀ ਕਰੂਗਾ। ਆਹ ਕੱਲ ਪਰਸੋਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ, ਆਹ ਜਿਹੜਾ ਪਿੱਛੇ ਸਰਕਾਰੀ ਕਮੇਟੀ ਹਰਿਆਣੇ ਦੀ ਬਣਾਈ, ਮਹੰਤ ਕਰਮਜੀਤ ਸਿੰਘ ਬਣਾਇਆ ਉਹਦਾ ਪ੍ਰਧਾਨ, ਤੇ ਮੈਂ ਉਦੋਂ ਵੀ ਸਵਾਲ ਕੁਛ ਚੱਕੇ ਸੀ ਉਹ ਵੀਡੀਓ ਕੀ ਵਾਇਰਲ ਹੋ ਰਹੀ ਆ ਕਿ ਮੁੱਖ ਮੰਤਰੀ ਹਰਿਆਣਾ ਕਿਸੇ ਮੀਟਿੰਗ ਲਈ ਆ ਰਿਹਾ ਤੇ ਥੱਲੇ ਪੈਰਾਂ ਨੂੰ ਏਦਾਂ ਨਹੀਂ ਗੋਡਿਆਂ ਦਾ ਸਤਿਕਾਰ ਅਸੀਂ ਬਡੂੰਗਰ ਸਾਹਿਬ ਦੇ ਵੀ ਲਾਈਦਾ। ਇਹ ਘਾਤਵ ਦੇ ਸਤਿਕਾਰ ਹੁੰਦਾ ਜਿਸ ਢੰਗ ਦੇ ਨਾਲ ਪੈਰਾਂ ਨੂੰ ਛੂ ਰਿਹਾ, ਤੇ ਸ਼ਰਮਸ਼ਾਰ ਹੁੰਦੀ ਵੀ ਗੁਰੂ ਕੇ ਸਿੱਖ ਦਾ ਇਹ ਕਿਰਦਾਰ ਸੀ। ਗੁਰੂ ਦੇ ਸਿੱਖ ਦਾ ਤਾਂ ਕਿਰਦਾਰ ਸੀ ਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਨਮਸਕਾਰ ਕਰਨੀ, ਆਪਣੇ ਤੋਂ ਵੱਡੇ ਨੂੰ ਆਦਬ ਤੇ ਸਤਿਕਾਰ ਦੇਣਾ, ਤੇ ਜੇ ਫਿਰ ਆਪਾਂ ਇਹ ਸਰਕਾਰੀ ਮਸ਼ੀਨਰੀ ਨੂੰ ਆਦਬ ਸਤਿਕਾਰ ਦੇਵਾਂਗੇ, ਇਹ ਗੁਰਮਤ ਦੀ ਬਹੁਤ ਵੱਡੀ ਉਲੰਘਣਾ ਆ। ਸੋ ਸਤਿਗੁਰੂ ਜੀ ਕਿਰਪਾ ਕਰਨ, ਹੈ ਤਾਂ ਅੱਜ ਮਾਰਚ ਸਰਹੰਦ ਫਤਿਹ ਮਾਰਚ, ਪਰ ਕਈ ਵਾਰੀ ਬੋਲਣੋਂ ਫਿਰ ਰਹਿ ਵੀ ਨਹੀਂ ਹੁੰਦਾ। ਅਰਦਾਸ ਕਰਿਆ ਕਰੋ ਗੁਰੂ ਸਾਹਿਬ ਕਿਰਪਾ ਕਰਨ, ਤੁਹਾਡੀਆਂ ਦੋਵੇਂ ਮਹਾਨ ਜਥੇਬੰਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਇਹ ਸ਼ਹੀਦਾਂ ਦੀ ਲਹੂ ਤੇ ਮਿੰਝ ਦੇ ਉੱਤੇ ਇਹਨਾਂ ਦੀਆਂ ਨੀਹਾਂ ਰੱਖੀਆਂ, ਇਹਨਾਂ ਨੂੰ ਅੱਜ ਤੋੜਨ ਦਾ ਯਤਨ ਕੀਤਾ ਜਾ ਰਿਹਾ, ਪਰ ਇਤਿਹਾਸ ਗਵਾਹ ਆ ਇਹਨੂੰ ਤੋੜਨ ਵਾਲੇ ਟੁੱਟ ਗਏ। ਇਹਦੇ ਨਾਲ ਸੰਗ ਚੱਲਣ ਵਾਲੇ ਉਹਨਾਂ ਨੇ ਗੁਰੂ ਜਸ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ। ਸੋ ਮੈਂ ਅੰਤ ਦੇ ਵਿੱਚ ਧੰਨਵਾਦ ਕਰਦਾ ਬਹੁਤ ਹੀ ਸਤਿਕਾਰਯੋਗ ਜਥੇਦਾਰ ਕਿਰਪਾਲ ਸਿੰਘ ਜੀ ਬਡੂੰਗਰ, ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੇ ਵਿਦਵਾਨ ਵੀ ਆ, ਲੇਖਕ ਵੀ ਆ, ਔਰ ਹਰ ਇੱਕ ਪੱਖ ਤੋਂ ਸਤਿਗੁਰੂ ਜੀ ਨੇ ਇਹਨਾਂ ਕੋਲੋਂ ਸੇਵਾ ਸਫਲ ਲਈ ਔਰ ਗੁਰੂ ਸਾਹਿਬ ਨੇ ਕਿਰਪਾ ਤੇ ਬਖਸ਼ਿਸ਼ ਵੀ ਕੀਤੀ। ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਪ੍ਰੇਮ ਸਿੰਘ ਜੀ ਚੰਦੂ ਮਾਜਰਾ, ਇਹ ਕੁਛ ਸ਼ਖਸੀਅਤਾਂ ਹੁੰਦੀਆਂ ਜਿਹਨਾਂ ਨੇ ਛਰਨ ਕੀਤੀ, ਜਿਹਨਾਂ ਨੇ ਸੰਗਤ ਕੀਤੀ, ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌੜਾ ਦੀ ਜਿਹਨੇ ਸੰਗਤ ਕੀਤੀ, ਸਾਡੇ ਬਹੁਤ ਹੀ ਸਤਿਕਾਰਯੋਗ ਜਿਹੜੇ ਹੁਣੇ ਸਾਡੇ ਕੋਲੋਂ ਵਿਛੜ ਗਏ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਉਹਨਾਂ ਦੀ ਸੰਗਤ ਕੀਤੀ, ਤੇ ਗੁਰੂ ਸਾਹਿਬ ਕਿਰਪਾ ਕਰਨ ਬੁਲਾਰੇ ਵੀ ਵਧੀਆ, ਹਰ ਇੱਕ ਪੱਖ ਤੋਂ ਭਰਪੂਰ ਆਪਣੇ ਵਿਚਾਰ ਵੀ ਰੱਖਦੇ ਉਹਨਾਂ ਦੇ ਨਾਲ। ਸਾਡੇ ਸਰਦਾਰ ਬਲਦੇਵ ਸਿੰਘ ਜੀ ਕਾਇਮਪੁਰੀ ਸਾਹਿਬ, ਜਿਹੜੇ ਸੀਨੀਅਰ ਮੀਤ ਪ੍ਰਧਾਨ ਹਰਿਆਣੇ ਦੇ, ਬਹੁਤ ਸੁਗੜ ਤੇ ਸਿਆਣੇ, ਸਰਦਾਰ ਅਵਤਾਰ ਸਿੰਘ ਜੀ ਰਿਹਾ, ਜਿਹੜੇ ਸਾਡੇ ਜੂਨੀਅਰ ਮੀਤ ਪ੍ਰਧਾਨ ਮੇਰੇ ਨਾਲ, ਔਰ ਸਾਡੀ ਬੀਬੀ ਇਸ ਹਲਕੇ ਤੋਂ ਬੀਬੀ ਪਰਮਜੀਤ ਕੌਰ ਲਾਂਡਰਾ, ਜਿਹੜੇ ਪੜ੍ਹੇ ਲਿਖੇ ਵੀ ਆ, ਵਿਦਵਾਨ ਵੀ ਆ ਤੇ ਵਿਦਵਤਾ ਦੇ ਵਿੱਚ ਵੀ ਰਹਿੰਦੇ ਆ, ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਨਾਲ। ਸਰਦਾਰ ਅਜਮੇਰ ਸਿੰਘ ਜੀ ਖੇੜਾ ਮੇਰੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚ ਐਗਜੈਕਟਿਵ 'ਚ ਵੀ ਕੰਮ ਕਰਦੇ ਰਹੇ, ਬਹੁਤ ਯੋਗਤੀ ਤੇ ਬਿਰਤੀ ਨਾਲ ਚੱਲਦੇ। ਸਰਦਾਰ ਚਰਨਜੀਤ ਸਿੰਘ ਜੀ ਕਾਲੇਵਾਲ, ਸਾਡੇ ਮੈਂਬਰ SGPC ਸੋਹਾਣਾ ਸਾਹਿਬ, ਸਰਦਾਰ ਮਨਜੀਤ ਸਿੰਘ ਜੀ ਠੇਕੇਦਾਰ, ਤੇ ਮੈਨੂੰ ਹੁਣੇ ਚੰਦੂ ਮਾਜਰਾ ਸਾਹਿਬ ਦੱਸਦੇ ਸੀ, ਆਹ ਪਿੱਛੇ ਆਪਾਂ ਜਿਹੜੀ 300 ਸਾਲਾਂ ਸ਼ਤਾਬਦੀ ਮਨਾ ਕੇ ਹਟੇ ਹਾਂ, ਉਸ ਮਹਾਨ ਜਰਨੈਲ ਜੱਸਾ ਸਿੰਘ ਜੀ ਰਾਮਗੜੀਆ, ਉਹਨਾਂ ਦੀ ਆਪਾਂ ਸ਼ਤਾਬਦੀ ਦੇ ਵਿੱਚ, ਇਹ ਉਹ ਗੁਰੂ ਘਰਾਂ ਦੇ ਮੁੱਖ ਸੇਵਾਦਾਰ ਆ, ਉਹਨਾਂ ਦਾ ਵੀ ਧੰਨਵਾਦ। ਸਰਬਜੀਤ ਢੋਟੀਆ, ਬਹੁਤ ਸਾਰੇ ਸਾਡੇ ਮੈਨੇਜਰ ਸਾਹਿਬਾਨ, ਸਕੱਤਰ ਸਾਹਿਬਾਨ ਪਹੁੰਚੇ, ਧੰਨਵਾਦ। ਔਰ ਪੰਥ ਦੀ ਵੱਡੀ ਜਮਾਤ, ਜਿਸ ਪੰਥ ਦੀ ਜਮਾਤ ਨੂੰ ਬੜਾ ਸਤਿਗੁਰੂ ਜੀ ਨੇ ਮਾਣ ਬਖਸ਼ਿਸ਼ ਕੀਤਾ ਕਿ ਬੁੱਢਾ ਦਲ ਦਾ ਪੰਥ, ਅਕਾਲੀ ਸ਼੍ਰੋਮਣੀ ਬੁੱਢਾ ਦਲ, ਜਿਹੜਾ ਇਹਦਾ ਜਥੇਦਾਰ ਹੁੰਦਾ ਸੀ, ਉਹ ਅਕਾਲ ਤਖ਼ਤ ਦੀ ਵੀ ਸਰਪ੍ਰਸਤੀ ਕਰਦਾ ਸੀ, ਔਰ ਉਹ ਸਰਪ੍ਰਸਤੀਆਂ ਦੇ ਵਿੱਚੋਂ ਸਾਡੇ ਜਥੇਦਾਰ ਸਿੰਘ ਸਾਹਿਬ ਜੱਸਾ ਸਿੰਘ ਜੀ ਆਲੂਵਾਲੀਆ, ਜਿਹਨਾਂ ਨੇ ਬੜੀ ਵੱਡੀ ਕਿਰਪਾ ਕਰਕੇ ਜੱਸਾ ਸਿੰਘ ਜੀ ਰਾਮਗੜੀਆ, ਬਾਬਾ ਬਘੇਲ ਸਿੰਘ ਜੀ ਨਾਲ ਰਲ ਕੇ ਦਿੱਲੀ ਦਾ ਉਹ ਤਖ਼ਤ ਜਿੱਥੋਂ ਇਲਾਹੀ ਹੁਕਮ ਹੁੰਦੇ ਸੀ, ਉਹ ਬੜਾ ਵੱਡਾ ਯਤਨ ਕਰਕੇ ਉਹ ਸਿਰੇ ਪੱਟ ਕੇ ਲਿਆਇਆ। ਸਿੱਖਾਂ ਦਾ ਸਿਦਕ ਦੇਖੋ ਵੀ ਐਸ ਸਿਰ ਦੇ ਉੱਤੇ ਜਿੱਥੋਂ ਜ਼ੁਲਮ ਦੀਆਂ ਫੈਸਲੇ ਕੀਤੇ ਜਾਂਦੇ ਸੀ, ਉਹ ਗੁਰੂ ਚਰਨਾਂ ਵਿੱਚ ਲਿਆ ਕੇ ਬੁੰਗਾ ਰਾਮਗੜੀਆ ਵਿਖੇ ਸੁਸ਼ੋਭਿਤ ਕੀਤੇ। ਸੋ ਮੌਜੂਦਾ ਮੁਖੀ ਜਥੇਦਾਰ ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਜੀ, ਪੰਥ ਅਕਾਲੀ ਬੁੱਢਾ ਦਲ 96 ਕਰੋੜੀ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ
हर एक समागम च बड़ा सहयोग रखते हैं ते सानू माण भी आ क्योंकि निहंग सिंघां दी जिहड़ी शुरुआत बाबा दीप सिंह जी ने उस अनोखे शहीद ने शुरू की उस मर्यादा नू अज भी नाल लैके बैठे आ। सो सारिया निहंग सिंघां जथेबंदियां दी सरप्रस्ती करते हैं क्योंकि पहला विधि विधान भी इहो सी इहो जथेबंदी फरला दिंदी सी इहो जथेबंदी निशान साहब ते घोड़े दे के तोड़दी सी जथेबंदियां नवीं जिहड़ियां वो प्रचलित होंदियां सी। सो होर भी निहंग सिंह जथेबंदियां जथेदार सतनाम सिंह जी होर भी सारे इत्थे सुशोभित आ उन्हां दा भी बहुत बहुत धन्नवाद। अंत विच गुरु चरणां विच अरदास करके आपां इह महान चाले जे सरहंद दे विच जिहड़ा अपने आप नूं कहिंदा सी मैं कदे राज खत्म नहीं होणा खालसे ने राज इहने खत्म कीता खालसे ने सजा भी उह दित्ती जिहड़ी अज जे इतिहास पढ़ीए ते रोंडे